ਇਹ ਅਧਿਆਤਮਿਕ ਸੈਗਮੈਂਟ ਅਹੀਰ ਟਰਾਂਸਪੋਰਟੇਸ਼ਨ ਦੇ ਸਿੰਧਾ ਅਹੀਰ ਵੱਲੋਂ ਸਪਾਂਸਰ ਕੀਤਾ ਗਿਆ ਹੈ। ਆਪਣੀਆਂ ਸਾਰੀਆਂ ਟਰਾਂਸਪੋਰਟੇਸ਼ਨ ਅਤੇ ਲੌਜਿਸਟਿਕ ਜ਼ਰੂਰਤਾਂ ਲਈ ਯਾਦ ਰੱਖੋ ਅਹੀਰ ਟਰਾਂਸਪੋਰਟੇਸ਼ਨ। 3, 2, 1, Q. ਵੈਲਕਮ ਟੂ ਦਿਸ ਐਪੀਸੋਡ ਆਫ ਦਾ ਹਰਪ੍ਰੀਤ ਸਿੰਘ ਸ਼ੋ। ਇਸ ਧਾਰਮਿਕ ਸੈਗਮੈਂਟ ਵਿੱਚ ਆਪ ਸਭ ਨੂੰ ਜੀਆਂ ਨੂੰ ਕਹਿੰਦੇ ਹਾਂ ਅਤੇ ਗੁਰਗਿਆਨ ਸਮੁੰਦਰ ਸੀਰੀਜ਼ ਜੇ ਕੇ ਸ਼ੁਰੂ ਕੀਤੀ ਗਈ ਜਿਸ ਵਿੱਚ ਕਿ ਭਾਈ ਰਾਮ ਸਿੰਘ ਜੀ ਆ ਕੇ ਹਰ ਸੈਟਰਡੇ ਦੀ ਸ਼ਾਮ ਨੂੰ ਤੁਹਾਡੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਨੇ, ਉਸ ਵਿੱਚ ਸਵਾਗਤ ਹੈ। ਇਹ ਉਹ ਸੀਰੀਜ਼ ਹੈ ਜਿਸ ਵਿੱਚ ਕਿ ਬਹੁਤ ਆਨੰਦ ਆ ਰਿਹਾ, ਤੁਹਾਡੇ ਸਾਰਿਆਂ ਨੂੰ ਜੋ ਫੀਡਬੈਕ ਆ ਰਹੀ ਹੈ ਅਤੇ ਆਪਣੇ ਜੀਵਨ ਵਿੱਚ ਪਰਿਵਰਤਨ ਲਿਆਉਣ ਲਈ ਅਸੀਂ ਯਤਨਸ਼ੀਲ ਹਾਂ। ਗੁਰੂ ਦੀ ਸੋਚ ਨਾਲ ਜੁੜ ਕੇ ਇਸ ਉੱਤੇ ਫੋਕਸ ਕੀਤਾ ਜਾ ਰਿਹਾ। ਸੋ ਸੋਦਰ ਦੇ ਵਿੱਚ 5 ਸ਼ਬਦ ਨੇ, 4 ਸ਼ਬਦ ਅਸੀਂ ਮੁਕੰਮਲ ਕਰ ਲਏ ਨੇ ਅਤੇ ਹੁਣ 5ਵੇਂ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਕਿਉਂਕਿ ਪਿਛਲੇ ਅੰਕਾਂ ਦੇ ਵਿੱਚ ਅਸੀਂ ਜੋ ਸੁਣਿਆ ਕਿ ਕਿਸ ਤਰੀਕੇ ਨਾਲ ਅਸੀਂ ਗੁਰੂ ਤੋਂ ਮੰਗਣਾ ਅਤੇ ਕੀ ਮੰਗਣਾ ਹੈ, ਹੁਣ ਗੁਰੂ ਸਾਹਿਬ ਸਾਨੂੰ ਸੋਝੀ ਦੇ ਰਹੇ ਨੇ ਕਿ ਕੀ ਕਰਨ ਦੀ ਲੋੜ ਹੈ। ਇਸ 5ਵੇਂ ਸ਼ਬਦ ਵਿੱਚ ਕੀ ਗੁਰੂ ਸਾਹਿਬ ਕਹਿੰਦੇ ਨੇ, ਆਓ ਜਾਣਕਾਰੀ ਲੈਂਦੇ ਹਾਂ ਭਾਈ ਰਾਮ ਸਿੰਘ ਜੀ ਤੋਂ। ਭਾਈ ਸਾਹਿਬ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਰੰਤਰ ਸਾਥ ਜੋ ਸਾਡਾ ਦਰਸ਼ਕਾਂ ਨਾਲ ਬਣ ਰਿਹਾ ਜੀ, ਜਿਸ ਵਿੱਚ ਕਿ ਉਹਨਾਂ ਵੱਲੋਂ ਫੀਡਬੈਕ ਆ ਰਹੀ ਹੈ, ਕਾਲਸ ਆਉਂਦੀਆਂ ਨੇ ਅਤੇ ਆਪ ਵੀ ਕਿ ਅਸੀਂ ਇੱਕ ਦੂਸਰੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਹਾਂ ਅਤੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਪਹਿਲਾਂ ਤਾਂ ਤੁਹਾਡਾ ਜਿਹੜਾ ਐਕਸਪੀਰੀਅੰਸ ਹੈ ਥੋੜ੍ਹਾ ਜਿਹਾ ਉਸਨੂੰ ਟੱਚ ਕਰੀ, ਕਿਉਂਕਿ ਆਮ ਤੌਰ 'ਤੇ ਤੁਸੀਂ ਗੁਰਦੁਆਰਾ ਸਾਹਿਬ ਜਦੋਂ ਬੈਠ ਕੇ ਵਿਆਖਿਆ ਕਰਦੇ ਹੋ ਉਹ 'ਚ ਇੱਕ ਸੀਮਿਤ ਸਮਾਂ ਹੁੰਦਾ, ਉਸ ਵਿੱਚ ਤੁਸੀਂ ਇੱਕ 1-way ਟ੍ਰਾਂਜੈਕਸ਼ਨ ਹੋ ਰਹੀ ਹੁੰਦੀ ਹੈ, ਤੁਸੀਂ ਬੋਲ ਰਹੇ ਹੋ, ਸੰਗਤਾਂ ਉੱਥੇ ਬੈਠੀਆਂ ਨੇ, ਉਹ ਸਰਵਨ ਕਰ ਰਹੀਆਂ ਨੇ, ਕਿੰਨਾ ਗ੍ਰੈਸ ਕਰ ਰਹੀਆਂ ਨੇ, ਮਨ 'ਚ ਕਈ ਸਵਾਲ ਵੀ ਉੱਠਦੇ ਹੋਣਗੇ, ਪਰ ਕਿਉਂਕਿ ਇੱਕ ਮਾਧਿਅਮ ਹੈਗਾ ਹੈ ਕਿ ਜਿਹਦੇ 'ਚ ਤੁਸੀਂ ਸਿਰਫ ਬੋਲਣਾ ਹੈ ਅਤੇ ਉਹਨਾਂ ਨੇ ਸਰਵਨ ਕਰਨਾ ਹੈ, ਤਾਂ ਉਹ ਪੁੱਛ ਨਹੀਂ ਸਕਦੇ। ਹਾਂ, ਬਾਅਦ ਵਿੱਚ ਤੁਹਾਨੂੰ ਰੋਕ ਕੇ, ਪਰ ਕਿੰਨਾ ਕੁ ਪੁੱਛਦੇ ਨੇ, ਕਈ ਵਾਰੀ ਅਸੀਂ ਵੀ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ ਕਿ ਕੀ ਕਹਿਣਗੇ, ਭਾਈ ਸਾਹਿਬ ਤੁਹਾਨੂੰ ਇੰਨਾ ਵੀ ਨਹੀਂ ਪਤਾ। ਪਰ ਇਸ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਬੜੇ ਬੇਸਿਕ ਚੀਜ਼ਾਂ ਨੂੰ ਵੀ ਟੱਚ ਕਰ ਰਹੇ ਹਾਂ, ਉਹ ਭਾਵੇਂ ਸਾਡੇ ਆਪਸੀ ਹਸਬੈਂਡ ਵਾਈਫ ਦੇ ਸੰਬੰਧ ਹੋਣ ਜਾਂ ਬੱਚਿਆਂ ਨਾਲ ਹੋਣ ਜਾਂ ਸਮਾਜ ਵਿੱਚ ਅਸੀਂ ਜਿੱਥੇ ਰਹਿ ਰਹੇ ਹਾਂ, ਟੈਨਸ਼ਨ ਹੈ, ਡਿਪਰੈਸ਼ਨ ਹੈ, ਤਣਾਅ ਹੈ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਡਿਸਕਸ ਕਰ ਰਹੇ ਹਾਂ। ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ, ਕਿਉਂਕਿ ਤੁਹਾਡੇ ਵਾਸਤੇ ਵੀ ਇੱਕ ਵੱਖਰਾ ਇੱਕ ਐਕਸਪੀਰੀਅੰਸ ਹੈ, ਇਹ ਤਕਰੀਬਨ 1.5 ਸਾਲ ਹੋ ਗਿਆ, 1.5 ਸਾਲ ਹੋ ਗਿਆ ਜਦੋਂ ਤੋਂ ਅਸੀਂ ਇਹ ਸ਼ੁਰੂਆਤ ਕੀਤੀ ਹੋਈ ਹੈ, ਤਾਂ ਕਿਸ ਤਰ੍ਹਾਂ ਦੀ ਤੁਹਾਡੀ ਓਬਜ਼ਰਵੇਸ਼ਨ ਅਤੇ ਕੀ ਤੁਹਾਨੂੰ ਰਿਸਪੋਂਸ ਆ ਰਿਹਾ? ਇਹ ਸਵਾਲ ਵਿੱਚ ਇਸ ਤਰ੍ਹਾਂ ਹੈਗਾ ਕਿ ਕੋਈ ਪੁੱਛੇ ਕਿ ਗੇਂਦੇ ਅਤੇ ਗੁਲਾਬ 'ਚ ਕੀ ਫਰਕ ਹੁੰਦਾ, ਹੈ ਨਾ? ਠੀਕ, ਗੁਲਾਬ ਦੇ ਸੁਗੰਧੀ ਰੰਗ ਵੱਖਰਾ ਹੀ ਆ ਜੀ, ਗੇਂਦੇ ਦੀ ਸੁਗੰਧੀ ਉਹਦਾ ਰੰਗ ਵੱਖਰਾ ਹੀ ਆ ਜੀ। ਉੱਥੇ ਗੁਰਦੁਆਰਾ ਸਾਹਿਬ ਕਥਾ ਕਰਨ ਦਾ ਇੱਥੇ ਕਾਫੀ ਕੁਛ ਡਿਫਰੈਂਸ ਹੈ। ਪਹਿਲੀ ਗੱਲ ਤਾਂ ਉੱਥੇ ਇਹ ਨਹੀਂ ਪਤਾ ਲੱਗਦਾ ਕਿ ਇਹ ਸੱਚਮੁੱਚ ਹੀ ਕਥਾ ਸੁਣਨ ਆਇਆ ਜਾਂ ਕਿਸੇ ਦਾ ਸੱਦਾ ਹੋਇਆ ਉਂਝ ਆਇਆ। ਰਾਈਟ, ਠੀਕ ਹੈ ਜੀ, ਸਾਹਮਣੇ ਬੈਠਾ ਹੁੰਦਾ, ਜੇ ਉਹ ਨਹੀਂ ਸੁਣਨ ਆਇਆ ਜਾਂ ਨਹੀਂ ਇੰਟਰਸਟਡ, ਉਹ ਕਈ ਵਾਰੀ ਬੈਠਾ ਹੁੰਦਾ ਇਸ ਲਈ ਕਿਉਂਕਿ ਸੱਦਿਆ ਹੁੰਦਾ ਅਤੇ ਉਹਦੀ ਬੋਡੀ ਲੈਂਗੁਏਜ ਦੱਸਦੀ ਹੁੰਦੀ ਹੈ, ਉਹ ਮੂਡ ਆਪਦਾ ਵੀ ਖਰਾਬ ਕਰੀ ਬੈਠਾ ਹੁੰਦਾ ਅਤੇ ਦੂਜੇ ਦਾ ਵੀ ਕਰਦਾ। ਰਾਈਟ, ਇੱਥੇ ਘੱਟੋ ਘੱਟ ਜਿੰਨੇ ਦੇਖ ਰਹੇ ਨੇ ਉਹ ਸਾਰੇ ਇੱਛਾ ਬਾਣੀ ਦੇਖ ਰਹੇ ਨੇ, ਨਹੀਂ ਤਾਂ ਉਹ ਚੈਨਲ ਚੇਂਜ ਕਰਕੇ ਕਿਤੇ ਹੋਰ ਚਲੇ ਜਾਣ। ਰਾਈਟ, ਦੂਸਰੀ ਗੱਲ, ਜੇ ਕਿਸੇ ਨੂੰ ਗੱਲ ਚੰਗੀ ਨਹੀਂ ਲੱਗਦੀ ਅਤੇ ਆਪਾਂ ਨੂੰ ਇੱਥੋਂ ਘੱਟੋ ਘੱਟ ਉਹਦਾ ਮੂਡ ਖਰਾਬ ਹੁੰਦਾ ਹੋਵੇਗਾ, ਉਹ ਸਾਡਾ ਨਹੀਂ ਕਰਦਾ, ਇਸ ਤਰ੍ਹਾਂ ਦਾ ਇੱਕ ਵੱਖਰਾ ਹੈਗਾ। ਦੂਸਰਾ, ਉੱਥੇ ਕੀ ਹੁੰਦਾ ਹੈ ਕਿ ਕਦੀ ਕੋਈ ਮੱਥਾ ਟੇਕਣ ਆ ਗਿਆ, ਉਹ ਧਿਆਨ ਖਿੰਡ ਗਿਆ, ਕਦੀ ਕਦੇ ਆਹ ਆ ਗਿਆ, ਧਿਆਨ ਖਿੰਡ ਗਿਆ। ਟੈਲੀਵਿਜ਼ਨ ਦੀ ਸਕਰੀਨ ਇੱਕ ਐਸੀ ਸਕਰੀਨ ਹੈ ਜਿਹਨੇ ਕੰਨ ਅਤੇ ਅੱਖਾਂ ਖਿੱਚ ਲੈਣੀਆਂ, ਠੀਕ, ਇਹਦਾ ਇੱਕ ਪ੍ਰਭਾਵ ਵੱਖਰਾ ਹੈਗਾ। ਦੂਸਰਾ, ਉੱਥੇ ਬੰਦਾ ਜਾਏਗਾ ਤਾਂ ਉੱਥੇ ਉਹਨੂੰ ਟਾਈਮ ਕੱਢ ਕੇ ਜਾਏਗਾ, ਉਸ ਤਰ੍ਹਾਂ ਦਾ ਉਹਨੂੰ ਪ੍ਰਪੇਅਰ ਹੋ ਕੇ ਜਾਣਾ ਹੁੰਦਾ ਹੈ। ਘਰੇ ਬੈਠਾ ਜਿਸ ਵੀ ਮੂਡ 'ਚ ਬੈਠਾ ਹੋਵੇ ਉਹ ਬੰਦਾ ਉਸ ਤਰੀਕੇ ਨਾਲ ਸੁਣ ਸਕਦਾ, ਠੀਕ ਹੈ ਜੀ। ਪੋਜ਼ੀਟਿਵ ਨੈਗੇਟਿਵ ਅਲੱਗ ਹੈਗੇ ਨੇ ਜੀ ਜੀ, ਜ਼ਿਆਦਾ ਅਸਰ ਉੱਥੇ ਵੀ ਪੈਂਦਾ ਹੈ ਕਿਉਂਕਿ ਉੱਥੇ ਗੁਰੂ ਸਾਹਿਬ ਦੀ ਭੈ ਭਾਵਨੀ, ਗੁਰੂ ਸਾਹਿਬ ਦੀ ਕਲਾ ਵਾਪਰਦੀ ਹੈ ਜੀ, ਅਤੇ ਅਸਰ ਇੱਥੇ ਵੀ ਪੈਂਦਾ ਹੈ। ਬਿਲਕੁਲ, ਇੱਥੇ ਆਪਣੇ ਘਰ ਵਿੱਚ ਬੈਠਾ, ਆਪਣਾ ਹੱਥ ਵਿੱਚ ਬੈਠਾ ਹੈ, ਇਹ ਜਿਹੜਾ ਹੈ ਵਾਈਡ ਹੈ, ਖੇਤਰ ਵਾਈਡ ਹੈ, ਦੂਰ ਤੱਕ ਜਾਂਦੀ ਹੈ, ਬਿਲਕੁਲ ਬਹੁਤਿਆਂ ਤੱਕ ਜਾਂਦੀ ਹੈ, ਉੱਥੇ ਥੋੜ੍ਹਿਆਂ ਤੱਕ ਸਿਮਰਤ ਕੇ ਰਹਿ ਜਾਂਦੀ ਹੈ। ਮੈਂ ਕਹਾਂਗਾ ਦੋਨੋਂ ਹੀ ਪੈਰਲਰ ਆਪਾਂ ਨੂੰ ਪਲੈਟਫਾਰਮ ਸੰਭਾਲਣੇ ਚਾਹੀਦੇ, ਬਿਲਕੁਲ ਐਬਸੋਲੂਟਲੀ, ਉਸ ਪਲੈਟਫਾਰਮ 'ਤੇ ਵੀ ਕੰਮ ਕਰਦੇ ਰਹੀਏ, ਇਸ 'ਤੇ ਵੀ ਕਰਦੇ ਰਹੀਏ, ਸਾਡੇ ਦਰਸ਼ਕ ਵੀ ਸਾਥ ਦੇਣ, ਆਉਣ ਵਾਲੇ ਸਮੇਂ 'ਚ ਅਕੈਡਮੀ ਵੀ ਆਪਣੀ ਹੋਵੇ ਅਤੇ ਅਕੈਡਮੀਆਂ ਖੋਲੀਆਂ ਜਾਣ। ਬਿਲਕੁਲ, ਉਹ ਨਹੀਂ ਜਿੱਥੇ ਇਕੱਲਾ ਟ੍ਰੈਡੀਸ਼ਨਲ ਪੜ੍ਹਾਇਆ ਜਾ ਰਿਹਾ ਹੈ, ਸਾਖੀਆਂ ਪੜ੍ਹਾਈਆਂ ਜਾ ਰਹੀਆਂ, ਨਹੀਂ ਨਹੀਂ, ਮੈਨਰ ਸਿਖਾਏ ਜਾਣ ਉੱਥੇ, ਬਿਹੇਵੀਅਰ ਸਿਖਾਇਆ, ਬਿਲਕੁਲ ਉਹ ਚੀਜ਼ ਇੰਸਟਾਲ ਕੀਤੀ ਜਾਵੇ ਕਿ ਉਹਦੇ ਪੇਰੈਂਟਸ ਪਛਤਾਉਣ ਨਾ ਵਿਚਾਰੇ। ਰਾਈਟ, ਆ ਸਮਾਜ ਅੰਦਰ ਜੋ ਹੋ ਰਿਹਾ ਉਹ ਹਟੇਗਾ ਹੀ ਤਦ, ਤਾਂ ਖੈਰ ਗੁਰੂ ਪਾਤਸ਼ਾਹ ਕਿਰਪਾ ਕਰਨ, ਰਹਿਨੁਮਾਈ ਲਈਏ ਗੁਰੂ ਸਾਹਿਬ ਤੋਂ। ਐਬਸੋਲੂਟਲੀ, ਉਸ ਤੋਂ ਬਾਅਦ ਸੈਮੀਨਾਰ, ਸਲਾਈਡ ਸ਼ੋ, ਟੀਮਾਂ ਤਿਆਰ ਕਰੀਏ, ਕੁਛ ਕੁ ਟੀਮਾਂ ਅਸੀਂ ਤਿਆਰ ਵੀ ਕੀਤੀਆਂ ਨੇ, ਕਰ ਰਹੇ ਹਾਂ, ਪਰ ਇੱਕ ਦਾਇਰਾ ਹੈ, ਇਕੱਲੇ ਰਜੈਨਾ ਲੈਵਲ 'ਤੇ ਕਰ ਰਹੇ ਹਾਂ, ਥੋੜ੍ਹਾ ਹੋਰ ਅੱਗੇ ਵਧੀਏ, ਸਮੁੱਚੇ ਕੈਨੇਡਾ ਲੈਵਲ 'ਤੇ ਕੀਤਾ ਜਾ ਸਕਦਾ।
ਦਰਸ਼ਕਾਂ ਦਾ ਸਹਿਯੋਗ ਮਿਲਿਆ, ਪਿਛਲੇ ਸਮੇਂ 'ਚ ਬਹੁਤ ਮਿਲਿਆ ਜੀ, ਹੋਰ ਅੱਗੇ ਮਿਲੇਗਾ, ਹੋਰ ਅੱਗੇ ਵਧਿਆ ਜਾ ਸਕਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰਬਾਣੀ ਦੀ ਵਿਚਾਰ ਨੇ ਆਪਣੀ ਹੀ ਇੱਕ ਕਲਾ ਵਰਤਾਉਣੀ ਹੈ ਅਤੇ ਕਲਾ ਵਰਤ ਰਹੀ ਹੈ। ਬਿਲਕੁਲ, ਆਓ ਆਈਏ ਇਸ ਟੋਪਿਕ ਵੱਲ। ਸੋਦਰ ਸ਼ਬਦ ਦੇ 5 ਸ਼ਬਦ ਨੇ ਇਸ ਟਾਈਟਲ ਦੇ ਵਿੱਚ, 4 ਸ਼ਬਦਾਂ ਦੀ ਵਿਚਾਰ ਕੀਤੀ। ਪਿੱਛੇ ਸੀ ਗੁਰੂ ਸਾਹਿਬ ਤੋਂ ਨਾਮ ਦੀ ਸੋਝੀ ਲੈਣ ਚੱਲੇ ਹਾਂ, ਠੀਕ, ਗਿਆਨ ਰੂਪੀ ਨਾਮ ਦੀ, ਧਿਆਨ ਰੂਪੀ ਨਾਮ ਦੀ। ਉਸ ਨਾਮ ਨੇ ਸਾਡੇ ਅੰਦਰ ਸੋਝੀ ਰੂਪੀ ਪ੍ਰਕਾਸ਼ ਅਤੇ ਆਨੰਦ ਰਸ ਰੂਪੀ ਖੇੜਾ ਪੈਦਾ ਕਰਨਾ ਜੀ। ਇਹੀ ਭੁੱਖ ਲੈ ਕੇ ਜਾਣਾ, ਇਹੀ ਟਾਰਗੇਟ ਲੈ ਕੇ ਜਾਣਾ, ਉੱਥੇ ਬੈਠਣਾ ਇਹੀ ਇੱਛਾ ਨਾਲ ਹੈ। ਜਿਸ ਦਿਨ ਸਾਡਾ ਇਹ ਅਭਿਆਸ ਪਰਪੱਕ ਹੋ ਗਿਆ, ਸਾਨੂੰ ਪਤਾ ਲੱਗੇਗਾ ਗੁਰਬਾਣੀ ਸਾਨੂੰ ਬਦਲਣਾ ਚਾਹੁੰਦੀ ਹੈ ਅਤੇ ਕਿਵੇਂ ਅਸੀਂ ਬਦਲਣ ਦੀ ਗੱਲ ਕਰੀਏ ਅਤੇ ਬਦਲਣ ਦੀ ਹੈ ਤਾਂ ਬਹੁਤ ਸਾਰੇ ਐਸਪੈਕਟ ਨੇ, ਰਾਈਟ, ਕਿੰਨਾ ਕੁਛ ਬਦਲਣ ਵਾਲਾ ਹੈ, ਮੇਰੇ ਸੁਭਾਅ 'ਚ ਬਦਲਣ ਵਾਲਾ ਹੈ, ਮੇਰੀ ਸੋਚ 'ਚ ਬਦਲਣ ਵਾਲਾ ਹੈ, ਮੇਰੇ ਘਰ ਵਿੱਚ ਬਦਲਣ ਵਾਲਾ ਹੈ, ਬੱਚਿਆਂ ਦੇ ਲਈ ਬਹੁਤ ਕੁਛ ਬਦਲਣ ਵਾਲਾ ਹੈ। ਜੇ ਗੁਰੂ ਸਾਹਿਬ ਦੀ ਸਿੱਖਿਆਵਾਂ ਦੀ ਗੱਲ ਕਰੀਏ, ਸਿੱਖਿਆ ਕੋਈ ਇੱਕ ਹੈ ਤਾਂ ਬਹੁਤ ਕਮਾਲ ਦੀ ਹੈ, ਪਰ ਕੋਈ ਐਸਾ ਪੁਆਇੰਟ ਜਿਸ ਪੁਆਇੰਟ 'ਤੇ ਸਾਰਾ ਮਹਿਲ ਉਸਰਦਾ ਹੋਵੇ ਉਹ ਇਸ ਸ਼ਬਦ ਵਿੱਚ ਹੈ, ਠੀਕ। ਟਾਈਟਲ ਹੈ ਰਾਗ ਗੁਜਰੀ ਮਹੱਲਾ 5, ਆਹਾ, ਸ਼ਾਂਤੀ ਦੇ ਸਮੁੰਦਰ ਜੀ, ਸ਼ਹੀਦਾਂ ਦੇ ਸਰਤਾਜ, ਤੱਤੀ ਤਵੀ 'ਤੇ ਬੈਠ ਕੇ ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਇਸ ਵਜ਼ਦ ਵਿੱਚ ਆਉਣ ਵਾਲੇ 5 ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਬਦ ਹੈ ਜੀ। ਪਿਛਲਾ ਸ਼ਬਦ ਵੀ ਗੁਜਰੀ ਰਾਗ ਵਿੱਚ ਸੀ, ਇਹ ਵੀ ਗੁਜਰੀ ਰਾਗ ਵਿੱਚ ਜੀ। ਉਹ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਦਾ ਸੀ, ਇਹ ਗੁਰੂ ਰਾਮਦਾਸ ਸਾਹਿਬ ਜੀ ਦੇ ਸਾਹਿਬਜ਼ਾਦੇ ਗੁਰੂ ਬਣਦੇ ਨੇ, ਇਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਬਦ ਹੈ ਰਾਗ ਗੁਜਰੀ ਮਹੱਲਾ 5 ਜੀ। ਇਸ ਵਿੱਚ ਜਿਹੜਾ ਰਹਾਓ ਪਦ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਸੋ ਤਰਿਆ, ਆਪਾਂ ਇਹ ਕੋਨਸੈਪਟ ਵਿਚਾਰੀਏ ਰਹਾਓ ਪਦੇ ਦਾ, ਬਹੁਤ ਕਮਾਲ ਦਾ। ਮਨ ਜਿਹੜਾ ਹੈ ਇਹ ਬੇਕਾਰਾਂ ਰੂਪੀ ਮਾਇਆ ਵਿੱਚ ਉਲਝਦਾ ਹੈ, ਰੋਂਗ ਅਟੈਨਸ਼ਨ ਵਿੱਚ ਉਲਝਦਾ ਹੈ ਜੀ, ਅੰਦਰ ਵਿਚਾਰਾਂ ਵਿੱਚ ਡੁੱਬ ਜਾਂਦਾ ਹੈ, ਸੋਚ ਵਿੱਚ ਡੁੱਬ ਜਾਂਦਾ ਹੈ, ਬਾਹਰ ਉਹਨਾਂ ਕਰਮਾਂ ਵਿੱਚ ਡੁੱਬ ਜਾਂਦਾ ਜੀ। ਨਤੀਜਾ ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ, ਨਾਨਕ ਸਮਿਓਂ ਰਮ ਗਏ ਅਬ ਕਿਉਂ ਰੋਬਤਾ, ਜੋ ਕਰਨਾ ਉਹ ਰਹਿ ਜਾਂਦਾ ਜੀ, ਡੁੱਬਦਾ ਹੈ। ਤਾਂ ਇਹ ਮਨ ਸਤਸੰਗਤ ਦੇ ਵਿੱਚ, ਦਰਸ਼ਕ ਪਿਛਲਾ ਐਪੀਸੋਡ ਜ਼ਰੂਰ ਦੇਖਣ, ਸੱਚ ਦੀ ਸੰਗਤ ਇਹਨੂੰ ਕਰਨੀ ਆ ਜਾਵੇ, ਮਨ ਗੁਰੂ ਦੀਆਂ ਸਿੱਖਿਆਵਾਂ ਤੋਂ ਇਤਨਾ ਪ੍ਰਭਾਵਿਤ ਹੋਵੇ, ਇਤਨਾ ਪ੍ਰਭਾਵਿਤ ਹੋਵੇ, ਸਿੱਖ ਨੂੰ ਕਹਿਣਾ ਨਾ ਪਵੇ, ਉਹ ਤੇ ਖੁਦ ਇੱਛਾ ਲੈ ਕੇ ਜਾਵੇ ਔਰ ਸਿੱਖ ਕੇ ਆਵੇ ਜੀ। ਉਸ ਸਤਸੰਗਤ ਦੇ ਨਾਲ ਇਹ ਮਨ ਮੈਨੇਜ ਹੋਣ ਲੱਗ ਜਾਂਦਾ ਹੈ, ਤਰਿਆ। ਇਸ ਵਿੱਚ ਦੋ ਸ਼ਬਦ ਆਏ ਨੇ ਰਹਾਓ ਪੰਕਤੀਆਂ ਵਿੱਚ, ਦੋਨਾਂ ਦਾ ਪਹਿਲਾਂ ਕੋਨਸੈਪਟ ਸਮਝੀਏ, ਪਹਿਲਾਂ ਪੰਕਤੀਆਂ ਸੁਣੀਏ। ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ ਤਰਿਆ, ਤਰਿਆ ਸ਼ਬਦ ਯਾਦ ਰੱਖਣਾ। ਅਗਲੀ ਪੰਕਤੀ ਗੁਰਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ, ਹਰਿਆ ਅਤੇ ਤਰਿਆ, ਠੀਕ ਹੈ ਜੀ। ਜਿਹੜਾ ਹਰਿਆ ਸ਼ਬਦ ਹੈ, ਹਰਾ ਭਰਾ ਹੋ ਜਾਣਾ ਜੀ, ਉਹਦੇ ਬਾਰੇ ਇਸ ਪੰਕਤੀ ਦੇ ਅੰਦਰ ਹੀ ਹੈ, ਸੁੱਕੇ ਕਾਸ਼ਟ, ਸੁੱਕੀ ਹੋਈ ਲੱਕੜ, ਸੁੱਕੀ ਹੋਈ ਲੱਕੜ ਹਰੀ ਹੋ ਜਾਂਦੀ ਹੈ ਜੀ। ਤਰਿਆ ਦਾ ਸੰਬੰਧ ਮਨ ਦੇ ਨਾਲ ਹੈ, ਇਹ ਕੋਈ ਐਂ ਨਹੀਂ ਹੈ ਕਿ ਕਿਉਂਕਿ ਤਰਨ ਦਾ ਸੰਬੰਧ ਪਾਣੀ ਨਾਲ ਹੈ, ਹਰੇ ਭਰੇ ਦਾ ਸੰਬੰਧ ਲੱਕੜੀ ਨਾਲ ਹੈ, ਐਵੇਂ ਦੋ ਉਦਾਹਰਨਾਂ ਦਿੱਤੀਆਂ, ਇੱਦਾਂ ਨਹੀਂ ਹੈ, ਬੜੀ ਕਮਾਲ ਦੀ ਚੀਜ਼ ਹੈ। ਦੋਨਾਂ ਸ਼ਬਦਾਂ ਨੂੰ ਡੈਪਥ ਵਿੱਚ ਸਮਝੀਏ। ਪਹਿਲਾਂ ਹੈ ਤਰਿਆ, ਤਰਿਆ ਦਾ ਉਲਟ ਸ਼ਬਦ ਕੀ ਹੁੰਦਾ ਹੈ, ਡੁੱਬਿਆ, ਡੁੱਬਦਾ ਵੀ ਪਾਣੀ 'ਚ ਹੈ, ਤਰਦਾ ਵੀ ਪਾਣੀ, ਤਰਦਾ ਵੀ ਪਾਣੀ 'ਚ ਹੈ ਜੀ। ਹਰਿਆ ਦਾ ਉਲਟ ਸ਼ਬਦ ਅਪੋਜਿਟ ਇੱਥੇ ਲਿਖਿਆ ਹੋਇਆ, ਸੁੱਕਿਆ ਹੋਇਆ ਲੱਕੜੀ। ਇੱਕ ਕੋਨਸੈਪਟ ਦਰਸ਼ਕਾਂ ਨੂੰ ਯਾਦ ਹੋਏਗਾ, ਪਿੱਛੇ ਆਪਾਂ ਡਿਸਕਸ ਕੀਤਾ ਸੀ, ਜਿੱਥੇ ਮੇਲ ਕਰੈਕਟਰ ਹੈ ਜੀ ਗੁਰਬਾਣੀ ਅੰਦਰ ਕੋਈ ਵੀ ਹੈ, ਉਹ ਮਨ ਹੈ। ਜਦੋਂ ਕਾਂ ਦੀ ਗੱਲ ਕੀਤੀ ਜਾਂਦੀ ਉਹ ਮਨ ਹੈ, ਰਾਈਟ, ਜਦੋਂ ਹੰਸ ਦੀ ਗੱਲ ਕੀਤੀ ਜਾਂਦੀ ਉਹ ਮਨ ਹੈ, ਜਦੋਂ ਫੀਮੇਲ ਕਰੈਕਟਰ ਹੋਵੇ ਉਹ ਮਤ ਹੈ, ਮੱਛੀ ਦੀ ਗੱਲ ਹੁੰਦੀ ਹੈ ਮਤ ਹੈ, ਹਥਨੀ ਦੀ ਗੱਲ ਹੁੰਦੀ ਹੈ ਮਤ ਹੈ, ਹਾਥੀ ਦੀ ਗੱਲ ਹੁੰਦੀ ਹੈ ਮਨ ਹੈ। ਇੱਕ ਸ਼ਬਦ ਹੈ ਕਊਆ ਤਾਲ ਵਜਾਵੈ, ਉਹਦੇ 'ਚ ਸਾਰੇ ਜਾਨਵਰਾਂ ਦਾ ਜ਼ਿਕਰ ਹੈ, ਉਹਦੇ ਅਰਥ ਸੌਖੇ ਸਮਝਣੇ ਹੁਣ, ਮੇਲ ਕਰੈਕਟਰ ਮਨ ਹੈ, ਫੀਮੇਲ ਕਰੈਕਟਰ ਮਤ ਹੈ, ਉਹ ਜਿਹੜੇ ਮੇਲ ਕਰੈਕਟਰ ਨੇ ਉਹਨਾਂ ਦੇ ਕੰਮਾਂ ਨੂੰ ਮਨ ਨਾਲ ਜੋੜ ਕੇ ਦੇਖੋ, ਫੀਮੇਲ ਕਰੈਕਟਰ ਦੇ ਕੰਮਾਂ ਨੂੰ ਮਤ ਨਾਲ ਜੋੜ ਕੇ ਦੇਖੋ, ਸੌਖੀ ਸਮਝ ਆ ਜਾਓ। ਇਸ ਵਿੱਚ
ਮਨ ਹੈ ਜਿਹੜਾ ਡੁੱਬਦਾ ਹੈ, ਲੱਕੜੀ ਤਰਦੀ ਫੀਮੇਲ ਕਰੈਕਟਰ ਹੈ, ਇਹ ਮਾਤਾ ਹੈ ਜੀ। ਹੁਣ ਇਸ ਕੰਸੈਪਟ ਨੂੰ ਸਮਝੋ, ਹਰਿਆ ਅਤੇ ਤਰਿਆ। ਜਦੋਂ ਸਾਡਾ ਮਨ ਕਿਸੇ ਵੀ ਵਿਕਾਰ ਵਿੱਚ ਡੁੱਬਦਾ ਹੈ ਜੀ, ਡੁੱਬਦਾ ਕੀ ਹੈ, ਅੰਦਰ ਇੱਕ ਵਿਚਾਰ ਆਉਂਦਾ, ਉਹ ਵਿਚਾਰ ਦੇ ਪਿੱਛੇ ਲਾ ਕੇ ਮਤ ਫੈਸਲਾ ਲੈਂਦੀ ਹੈ, ਇਹਦੇ ਸਾਰੀਆਂ ਫੀਲਿੰਗ ਜਜ਼ਬੇ ਸੈਂਟੀਮੈਂਟਸ ਦੇ ਵਿੱਚ ਉਹ ਵਿਕਾਰ ਆ ਜਾਂਦਾ ਹੈ ਠੀਕ, ਤਾਂ ਇਹਦੇ ਕਰਮਾਂ ਵਿੱਚ ਉਹ ਵਿਕਾਰ ਦੀ ਪ੍ਰੈਜੈਂਟੇਸ਼ਨ ਆ ਜਾਂਦੀ ਹੈ। ਤਾਂ ਹੁਣ ਮਨ ਵਿਕਾਰ ਵਿੱਚ ਜਦੋਂ ਡੁੱਬਦਾ ਹੈ ਤਾਂ ਇਹ ਇਹਦੀ ਮਤ ਸੁੱਕੀ ਹੋਈ ਲੱਕੜੀ ਬਣਦੀ ਹੈ। ਸੋ ਕਿਉਂ ਨਹੀਂ ਅਸੀਂ ਉਸ ਚੱਕਰ 'ਚ ਫਸਣਾ ਹੈ ਅਤੇ ਕਿਉਂ ਗੁਰੂ ਦੀ ਸੋਚ ਨਾਲ ਅਸੀਂ ਅਡੋਪਟ ਕਰਕੇ ਪਰਿਵਰਤਨ ਲਿਆਉਣਾ ਹੈ, ਇਸ ਬਾਰੇ ਜਾਣਕਾਰੀ ਲੈਂਦੇ ਹਾਂ ਇਸ ਬ੍ਰੇਕ ਤੋਂ ਬਾਅਦ। ਇਹ ਅਧਿਆਤਮਿਕ ਸੈਗਮੈਂਟ ਅਹੀਰ ਟਰਾਂਸਪੋਰਟੇਸ਼ਨ ਦੇ ਸਿੰਧਾ ਅਹੀਰ ਵੱਲੋਂ ਸਪੋਂਸਰ ਕੀਤਾ ਗਿਆ ਹੈ। ਆਪਣੀਆਂ ਸਾਰੀਆਂ ਟਰਾਂਸਪੋਰਟੇਸ਼ਨ ਅਤੇ ਲੋਜਿਸਟਿਕ ਜ਼ਰੂਰਤਾਂ ਲਈ ਯਾਦ ਰੱਖੋ ਅਹੀਰ ਟਰਾਂਸਪੋਰਟੇਸ਼ਨ। My name is Jeevan Bath and I'd like to tell you why you should purchase your next vehicle from Sukhi Bath Motors. Sukhi Bath has been selling quality pre-owned vehicles for 37 years. All of our vehicles come with a certified inspection report and history reports are available for all vehicles. All of our sales staff is fully licensed. We promise to give you the best customer service experience. Last but not least, we provide financing for everybody, regardless of your credit situation. Visit sukhibathmotors.com today. ਇਹ ਅਧਿਆਤਮਿਕ ਸੈਗਮੈਂਟ ਅਹੀਰ ਟਰਾਂਸਪੋਰਟੇਸ਼ਨ ਦੇ ਸਿੰਧਾ ਅਹੀਰ ਵੱਲੋਂ ਸਪਾਂਸਰ ਕੀਤਾ ਗਿਆ ਹੈ। ਆਪਣੀਆਂ ਸਾਰੀਆਂ ਟਰਾਂਸਪੋਰਟੇਸ਼ਨ ਅਤੇ ਲੋਜਿਸਟਿਕ ਜ਼ਰੂਰਤਾਂ ਲਈ ਯਾਦ ਰੱਖੋ ਅਹੀਰ ਟਰਾਂਸਪੋਰਟੇਸ਼ਨ। ਹਰਿਆ ਅਤੇ ਤਰਿਆ ਕੀ ਕੋਨਸੈਪਟ ਹੈ? ਬਹੁਤ ਹੀ ਇੱਕ ਇੰਪੋਰਟੈਂਟ ਚੀਜ਼, ਜੇਕਰ ਸਾਨੂੰ ਸਮਝ ਆ ਜਾਏ ਤਾਂ ਡੈਫੀਨੇਟਲੀ ਸਾਡੀ ਸੋਚ ਵਿੱਚ ਪਰਿਵਰਤਨ ਆਏਗਾ। ਕਿਉਂ ਅਤੇ ਹਰਿਆ, ਅਸੀਂ ਜਿਸ ਤਰ੍ਹਾਂ ਗੁਰੂ ਸਾਹਿਬ ਕਹਿ ਰਹੇ ਨੇ ਅਤੇ ਭਾਈ ਸਾਹਿਬ ਨੇ ਬ੍ਰੇਕ ਤੋਂ ਪਹਿਲਾਂ ਦੱਸਿਆ ਕਿ ਹਰੀ ਚੀਜ਼ ਜਿਹੜੀ ਹੈਗੀ ਹੈ ਉਸ ਦਾ ਸੰਕੇਤ ਹੁੰਦਾ ਹੈ ਕਿ ਖੁਸ਼ਹਾਲੀ ਹੈ, ਅਤੇ ਤਰਿਆ ਕਿਉਂ ਅਸੀਂ ਤਰਨਾ ਇਸ ਸੰਸਾਰ ਵਿੱਚ, ਜਿਹੜਾ ਆਏ ਅਸੀਂ ਡੁੱਬਣਾ ਨਹੀਂ ਵਿਕਾਰਾਂ ਦੇ ਵਿੱਚ, ਅਤੇ ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਉੱਚਾ ਚੁੱਕਣਾ ਹੈ, ਇਸ ਉੱਤੇ ਆਓ ਭਾਈ ਸਾਹਿਬ ਤੋਂ ਹੋਰ ਜਾਣਕਾਰੀ ਲੈਂਦੇ ਹਾਂ, ਕਿਉਂਕਿ ਜੇ ਇਹ ਕੋਨਸੈਪਟ ਸਾਨੂੰ ਸਮਝ ਆ ਜਾਏਗਾ ਤਾਂ ਅੱਗੇ ਵੀ ਬਹੁਤ ਕੁਝ ਈਜ਼ੀ ਹੋ ਜਾਏਗਾ ਸਾਨੂੰ ਸਮਝਣਾ। ਇੱਕ ਵਾਰ ਫਿਰ ਸਵਾਗਤ ਕਰਦੇ ਹਾਂ ਭਾਈ ਰਾਮ ਸਿੰਘ ਜੀ ਦਾ। ਜੀ ਭਾਈ ਸਾਹਿਬ ਜੀ। ਹਾਂਜੀ, ਥੈਂਕ ਯੂ ਵੀਰ ਜੀ ਤੁਹਾਡਾ ਜੀ ਆਇਆਂ ਨੂੰ। ਥੈਂਕ ਯੂ ਦਰਸ਼ਕਾਂ ਦਾ। ਮੈਂ ਦਰਸ਼ਕਾਂ ਦੇ ਨਾਲ ਇੱਕ ਗੱਲ ਸਾਂਝੀ ਕਰਾਂਗਾ। ਅਸੀਂ ਆਪਣੇ ਬੇਟੇ ਨੂੰ, ਆਪਣੀ ਬੇਟੀ ਨੂੰ ਸਕੂਲ ਭੇਜਦੇ ਹਾਂ ਜੀ, ਛੋਟੀ ਜਿਹੀ ਇੱਕ ਡਿਗਰੀ ਮਿਲਦੀ ਹੈ ਬੈਚਲਰ ਦੀ। ਹਰ ਪੇਰੈਂਟਸ ਨੂੰ ਪਤਾ ਹੈ ਕਿ ਇਹਦੇ ਲਈ ਘੱਟੋ ਘੱਟ 18 ਸਾਲ ਲੱਗਣੇ ਨੇ, ਮਾਸਟਰਸ ਦੀ ਡਿਗਰੀ ਲੱਗਣੀ ਹੈ 20 ਸਾਲ, ਬੀ ਓ ਲਾ ਕੇ ਅਤੇ ਬੱਚਾ ਸਾਡਾ 24-25 ਸਾਲ ਤੱਕ ਦਾ ਹੋ ਜਾਂਦਾ ਜਦੋਂ ਤੱਕ ਉਹ ਡਿਗਰੀ ਮਿਲਦੀ ਹੈ, ਉਸ ਤੋਂ ਬਾਅਦ ਉਹ ਡਿਗਰੀ ਨੇ ਕੰਮ ਦੇਣਾ ਜੀ। ਤਾਂ ਉਹ ਇੱਕ ਸਬਜੈਕਟ ਨੌਲੇਜ ਨਾਲ ਸੰਬੰਧਿਤ ਹੈ ਠੀਕ ਹੈ ਜੀ, ਉਹਦੇ ਪੈਸੇ ਕਮਾਉਣ ਨਾਲ ਸੰਬੰਧਿਤ, ਬਾਕੀ ਬਹੁਤ ਸਾਰੇ ਪੱਖ ਹੈ ਜਿੱਥੇ ਉਹ ਕੰਮ ਨਹੀਂ ਦਿੰਦਾ, ਨਾ ਉਹ ਗਿਆਨ ਕੰਮ ਦਿੰਦਾ ਨਾ ਉਹ ਪੈਸੇ ਕੰਮ ਦਿੰਦਾ ਜੀ। ਗੁਰਬਾਣੀ ਦਾ ਕੋਨਸੈਪਟ ਜ਼ਿੰਦਗੀ ਦੇ ਹਰ ਪਹਿਲੂ 'ਚ ਕੰਮ ਦੇਣ ਵਾਲਾ ਹੈ, ਅਤੇ ਅਸੀਂ ਇਹਨੂੰ 7 ਦਿਨਾਂ 'ਚ 11 ਦਿਨਾਂ 'ਚ ਹੀ ਪੂਰਾ ਕਰਨਾ ਚਾਹੁੰਦੇ ਹਾਂ, ਉਸ ਤੋਂ ਵੀ ਪਿੱਛੇ ਆ ਗਏ, 3 ਦਿਨਾਂ 'ਚ ਹੀ ਪੂਰਾ ਕਰਨਾ ਚਾਹੁੰਦੇ, ਬਿਲਕੁਲ ਉਸ ਤੋਂ ਵੀ ਹਟ ਗਏ ਕਿ ਉਹ ਭਾਈ ਸਾਹਿਬ ਵੀ ਪੂਰਾ ਕਰਨ ਅਤੇ ਸਾਨੂੰ ਇੱਦਾਂ ਹੀ ਹੋ ਜਾਵੇ, ਬਿਲਕੁਲ ਸਾਨੂੰ ਉਹਦਾ ਫਾਇਦਾ ਮਿਲ ਜਾਵੇ, ਕਿਉਂਕਿ ਸਾਨੂੰ ਉਹਦੀ ਵੈਲਿਊ ਨਹੀਂ ਪਤਾ ਲੱਗੀ, ਸਾਨੂੰ ਉਹਦੀਆਂ ਸਿੱਖਿਆਵਾਂ ਨਹੀਂ ਪਤਾ ਲੱਗੀਆਂ। ਰਾਈਟ। ਤਾਂ ਇਹ ਕੋਨਸੈਪਟ ਜ਼ਿੰਦਗੀ ਦੇ ਪਰਿਵਾਰਕ ਲੈਵਲ ਦੇ, ਬੱਚਿਆਂ ਦੇ ਲੈਵਲ ਦੇ, ਜਿਤਨੀਆਂ ਵੀ ਸਮੱਸਿਆਵਾਂ ਘਰ 'ਚ ਕ੍ਰੀਏਟ ਹੋ ਰਹੀਆਂ ਨੇ, ਨੰਬਰ 1, ਨੰਬਰ 2, ਜਿੰਨੀਆਂ ਪ੍ਰੋਬਲਮਸ ਰਿਸ਼ਤਿਆਂ ਵਿੱਚ ਅਤੇ ਸਮਾਜ ਅੰਦਰ ਪੈਦਾ ਹੋ ਰਹੀਆਂ, ਜਿਹਦੇ 'ਚੋਂ ਇੱਕ ਆਪਾਂ ਕੀਤਾ ਸੀ, ਅੱਜ ਦੀ ਸਿੱਖ ਬੱਚੀ ਜੀ ਸਾਬਤ ਸੂਰਤ ਨੂੰ ਕਿਉਂ ਨਹੀਂ ਪਸੰਦ ਕਰ ਰਹੀ, ਤੈਨੂੰ ਕੀ ਦਿਸ ਰਿਹਾ ਉਸ ਵਿੱਚੋਂ, ਉਹ ਆਪਣੇ ਬੱਚਿਆਂ ਨੂੰ ਅੱਗੇ ਸਿੱਖੀ ਕੀ ਸਿਖਾ ਸਕੇਗੀ? ਬਿਲਕੁਲ। ਉਹਨੇ ਆਪਣੇ ਦਾਦਾ ਦਾਦੀ ਨੂੰ, ਆਪਣੇ ਮਾਤਾ ਪਿਤਾ ਨੂੰ, ਉਹਨਾਂ ਦੇ ਸਿੱਖੀ ਸਰੂਪ ਨੂੰ, ਉਹਨਾਂ ਦੇ ਗੁਰੂ ਸਾਹਿਬ ਦੇ ਵਿਸ਼ਵਾਸ ਨੂੰ ਕੁਛ ਵੀ ਨਹੀਂ ਸਮਝਿਆ, ਕਿਉਂ ਹੋ ਗਿਆ ਇਹ? ਇੱਕ ਬੱਚਾ ਸਿੱਖ ਪਰਿਵਾਰ ਵਿੱਚੋਂ ਬੱਚਾ ਡਰੱਗੀ ਬਣ ਰਿਹਾ, ਹੱਦ ਹੋ ਗਈ। ਇੱਕ ਪਿਓ ਅਤੇ ਧੀ ਲੱਚਰ ਗਾਣਿਆਂ ਦੀਆਂ ਸਟੇਜਾਂ ਦੇ ਉੱਪਰ ਜਾ ਕੇ ਨੱਚਣਾ, ਟੱਪਣਾ, ਸੁਣਨਾ, ਉਹਨੂੰ ਧਿਆਨ, ਕੀ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ? ਇਹਦਾ ਇੱਕੋ ਹੀ ਕਾਰਨ ਹੈ ਕਿ ਮਨ ਕਿਸੇ ਵਿਕਾਰ ਵਿੱਚ ਡੁੱਬ ਗਿਆ। ਜਿਹੜੀ ਮਤ ਨੇ ਫੈਸਲੇ ਲੈਣੇ ਸੀ ਉਹ ਸੁੱਕ ਗਈ ਹੈ। ਹਰਿਆ ਅਤੇ ਤਰਿਆ, ਰਾਈਟ, ਕਿਸਾ ਕਮਾਲ ਦੀ ਚੀਜ਼ ਹੈ। ਡੁੱਬਦਾ ਮਨ ਹੈ, ਸੁੱਕਦੀ ਮਤ ਹੈ। ਠੀਕ, ਮਨ ਡੁੱਬਣੋਂ ਬਚੇਗਾ, ਮਤ ਹਰੀ ਭਰੀ ਹੋਏਗੀ। ਛੋਟੇ ਛੋਟੇ ਮੈਂ ਉਦਾਹਰਨ ਪੇਸ਼ ਕਰਾਂਗਾ ਜੀ। ਜਦੋਂ ਵੀ ਮਨ
ਕ੍ਰੋਧ ਵਿੱਚ ਡੁੱਬਦਾ ਹੈ, ਨੈਚੁਰਲ ਪ੍ਰੋਸੈਸ ਹੈ, ਡੁੱਬਦਾ ਹੈ ਜੀ, ਰੋਜ਼ਾਨਾ ਹੀ ਡੁੱਬਦਾ ਹੈ, ਹਫ਼ਤੇ 'ਚ ਇੱਕ ਅੱਧੀ ਵਾਰ ਤਾਂ ਡੁੱਬਦਾ ਹੀ ਹੈ, ਸਾਰਿਆਂ ਦਾ ਹੀ ਡੁੱਬਦਾ ਸਰ। ਬਿਲਕੁਲ, ਮਤ ਕੀ ਨਿਸ਼ਾਨੀ ਹੈ ਕਿ ਜਦੋਂ ਕ੍ਰੋਧ ਵਿੱਚ ਮਨ ਡੁੱਬਦਾ ਹੈ ਕੀ ਨਿਸ਼ਾਨੀ ਹੈ? ਮਤ ਸੁੱਕ ਗਈ ਹੈ। ਸੁੱਕੀ ਹੋਈ ਲੱਕੜੀ ਨੂੰ ਕਦੀ ਫਲ ਲੱਗਿਆ ਦੇਖਿਆ? ਤਾਂ ਉਹ ਮਤ ਫੈਸਲਾ ਲੈਂਦੀ ਹੈ ਜ਼ਬਾਨ ਨੂੰ ਬੋਲਣ ਦਾ, ਅਤੇ ਬੋਲ ਕਿਹੋ ਜਿਹੇ ਹੁੰਦੇ ਨੇ? ਕੌੜੇ। ਇਹਦਾ ਮਤਲਬ ਬੋਲਾਂ ਦੇ ਵਿੱਚ ਮਿਠਾਸ ਸੁੱਕ ਗਈ, ਮਿਠਾਸ ਸੁੱਕ ਗਈ, ਮਤ ਸੁੱਕੀ, ਮਿਠਾਸ ਸੁੱਕ ਗਈ, ਕਿਉਂਕਿ ਮਨ ਵਿਕਾਰਾਂ ਵਿੱਚ ਡੁੱਬ ਗਿਆ। ਜੇ ਗੁਰੂ ਪਾਤਸ਼ਾਹ ਦੀ ਬਾਣੀ ਪਿੱਛੇ ਆਪਾਂ ਵਿਚਾਰਿਆ ਸੀ ਮਨ ਨੂੰ ਸੰਗਤ ਕਰਨੀ ਆ ਜਾਵੇ, ਉੱਥੇ ਸੁਣਿਆ ਪ੍ਰਭਾਵਿਤ ਹੋਇਆ, ਉਹ ਅੰਦਰ ਗੱਲ ਘਰ ਕਰ ਗਈ, ਅੰਦਰ ਗੱਲ ਘਰ ਕਰ ਗਈ ਅਤੇ ਇੱਥੇ ਸਤਿਗੁਰ ਸਰੂਪ ਬਣ ਕੇ ਪ੍ਰਗਟ ਹੋਈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਡਾਏ। ਬਿਲਕੁਲ, ਕ੍ਰੋਧ ਦੀ ਅੱਗ ਲੱਗ ਗਈ, ਘਰਾਂ ਵਿੱਚ ਆਮ ਵਾਪਰਦਾ, ਪਤੀ ਨੇ ਕੋਈ ਗੱਲ ਕਹੀ ਹੈ, ਪਤਨੀ ਨੂੰ ਕ੍ਰੋਧ ਦੀ ਅੱਗ ਲੱਗ ਗਈ, ਪਤਨੀਆਂ ਛੇਤੀ ਵੀਰ ਜੀ, ਬੀਬੀਆਂ ਛੇਤੀ ਆਪਣੇ ਆਪ ਨੂੰ ਮੈਨੇਜ ਕਰ ਲੈਂਦੀਆਂ ਨੇ, ਉੱਠ ਕੇ ਕਿਚਨ 'ਚ ਕੰਮ ਕਰਨ ਚਲੀਆਂ ਗਈਆਂ। ਰਾਈਟ, ਠੀਕ ਹੈ, ਮਨ ਨੂੰ ਮੈਨੇਜ ਕਰ ਲਿਆ, ਪਤੀ ਬਹੁਤ ਕੁਛ ਬੋਲ ਗਿਆ, ਪਤਨੀ ਘੱਟੋ ਘੱਟ ਜ਼ਬਾਨ 'ਤੇ ਕੌੜੇ ਬਚਨ ਬੋਲਣ ਤੋਂ ਬਚ ਗਈ, ਆਖੋ ਆਈ ਬਚ ਗਈ। ਅਗਲਾ ਸਟੈਪ, ਮੈਂ ਆਮ ਤੌਰ 'ਤੇ ਕੈਂਪਾਂ ਦੇ ਵਿੱਚ, ਗੁਰਮਤਿ ਕਲਾਸਾਂ ਦੇ ਵਿੱਚ ਇੱਕ ਗੱਲ ਕਹਿਣਾ, ਇੱਥੇ ਦਰਸ਼ਕਾਂ ਨੂੰ ਕਹਿਣੀ ਚਾਹਾਂਗਾ, ਆਪਣੀ ਜ਼ਿੰਦਗੀ ਦਾ ਇੱਕ ਪ੍ਰਿੰਸੀਪਲ ਬਣਾਈਏ ਜੀ। ਤਿੰਨ ਤਰ੍ਹਾਂ ਦੀ ਸਿਚੁਏਸ਼ਨ ਹੈ ਜਦੋਂ ਮਨ ਡੁੱਬੂਗਾ ਜੀ, ਉਹ ਤਿੰਨ ਮੈਸੇਜ ਨੇ। ਜਦੋਂ ਵੀ ਸਾਨੂੰ ਸਾਹਮਣੇ ਵਾਪਰਦਾ ਹੋਇਆ ਚੰਗਾ ਨਹੀਂ ਲੱਗ ਰਿਹਾ ਜੀ, ਉਹਨੂੰ ਵੀ ਤਿੰਨ ਹਿੱਸਿਆਂ 'ਚ ਪਹਿਲਾਂ ਵੰਡ ਲਓ, ਕਿਸੇ ਦੇ ਬੋਲ, ਕਿਸੇ ਦਾ ਬਿਹੇਵੀਅਰ, ਕਿਸੇ ਦਾ ਕਰਮ ਜੀ। ਤਿੰਨੋਂ ਚੀਜ਼ਾਂ ਬਾਹਰ ਨੇ, ਲਾਈਕਿੰਗ ਡਿਸਲਾਈਕਿੰਗ ਸਾਡੀ ਅੰਦਰ ਹੈ, ਬਿਲਕੁਲ, ਇਹ ਸਾਡੇ ਆਪਣੇ ਸੁਭਾਅ 'ਤੇ ਨਿਰਭਰ ਕਰਦੀ ਹੈ। ਜਦੋਂ ਉਹ ਡਿਸਲਾਈਕ ਹੋ ਗਿਆ, ਚੰਗਾ ਨਹੀਂ ਲੱਗਦਾ, ਤਾਂ ਤੇਰੇ ਮਨ ਨੂੰ ਇੱਕ ਮੈਸੇਜ ਆਏਗਾ ਕਿ ਮਨ ਡੁੱਬ ਰਿਹਾ। ਇੱਕਦਮ ਨਹੀਂ ਡੁੱਬਦਾ ਹੁੰਦਾ, ਤੁਸੀਂ ਦੇਖੋਗੇ ਕੁਝ ਲੋਕ ਡੁੱਬਦੇ ਉਦੋਂ ਹੀ ਬਚਾ ਲਏ, ਕੁਛ ਹਾਲੇ ਡੁੱਬੇ ਨੇ ਉਸੇ ਵੇਲੇ ਬਚਾ ਲਏ, ਕੁਛ ਡੁੱਬ ਚੁੱਕੇ ਨੇ ਅੰਦਰੋਂ ਕੱਢ ਕੇ ਲਿਆਂਦੇ। ਤਿੰਨ ਸਿਚੁਏਸ਼ਨ, ਪਹਿਲਾ ਹੈ ਕਿ ਮਨ ਅੰਦਰ ਇਨਕਨਵੀਨੀਅੰਟ ਫੀਲਿੰਗ ਪੈਦਾ ਹੋਏਗੀ, ਪਹਿਲਾ ਮੈਸੇਜ ਜੀ, ਮਨ ਡੁੱਬ ਰਿਹਾ, ਬਾਅਦ 'ਚ ਹਾਲੇ ਡੁੱਬ ਰਿਹਾ, ਠੀਕ ਹੈ ਜੀ। ਦੂਸਰਾ, ਇਰੀਟੇਟ ਹੋ ਜਾਏਗਾ, ਚੰਗਾ ਨਹੀਂ ਲੱਗਿਆ, ਇਰੀਟੇਟ ਹੋ ਜਾਏਗਾ। ਜਦੋਂ ਇਰੀਟੇਟ ਹੋ ਗਿਆ, ਹੁਣ ਵੀ ਬਚਾ ਲਾ, ਨਹੀਂ ਤਾਂ ਫਿਰ ਐਂਗਰੀ ਹੋ ਜਾਏਗਾ। ਠੀਕ, ਇੱਥੋਂ ਤੱਕ ਪਹੁੰਚਦੇ ਹਾਂ ਆਏ। ਇਹਨੂੰ ਜੇ ਦੂਜੇ ਕੋਨਸੈਪਟ ਨਾਲ ਜੋੜੀਏ, ਕ੍ਰੋਧ ਵਰਗੇ ਪੰਜ ਬੇਕਾਰ ਪੰਜ ਦੂਤ ਨੇ, ਪੰਜ ਦੂਤ ਤੋਂ ਬਸ ਕੀਤੇ ਕਾਲ ਕੰਟਕ ਮਾਰਿਆ, ਜਮਦੂਤ ਹੈ ਕ੍ਰੋਧ, ਜਮਦੂਤ ਡੈਥ ਦੇ ਲਈ ਮਸੰਜਰ ਨੇ, ਮਸੰਜਰਸ ਆਫ ਡੈਥ ਨੇ, ਅੰਦਰ ਪੇਸ਼ੈਂਸ ਦੀ ਮੌਤ ਹੋਣ ਲੱਗੀ ਹੈ। ਪਹਿਲਾ ਮੈਸੇਜ ਲੈ ਕੇ ਆਇਆ ਮਸੰਜਰ, ਇਨਕਨਵੀਨੀਅੰਟ ਫੀਲਿੰਗ, ਮਨ ਨੂੰ ਘੁੱਟਣ ਮਹਿਸੂਸ ਹੋਇਆ, ਕਿਉਂ ਹੋਇਆ। ਦੂਸਰਾ ਮੈਸੇਜ ਆਇਆ ਇਰੀਟੇਸ਼ਨ, ਚਿੜ ਗਿਆ। ਤੀਸਰਾ ਕ੍ਰੋਧ, ਹੁਣ ਮੌਤ ਹੋ ਗਈ ਹੈ, ਇਹਨੂੰ ਮੌਤ ਹੋ ਗਈ ਕਹਿ ਦਿਓ, ਇਹਨੂੰ ਮਨ ਨੂੰ ਡੁੱਬ ਗਿਆ ਕਹਿ ਦਿਓ, ਡੁੱਬ ਗਿਆ। ਮੈਂ ਕੈਂਪਾਂ ਦੇ ਵਿੱਚ, ਕਲਾਸਾਂ ਵਿੱਚ ਇਹ ਗੱਲ ਕਹਿਣਾ, ਦਰਸ਼ਕਾਂ ਨੂੰ ਬੇਨਤੀ ਕਰਾਂਗਾ, ਇਹਨਾਂ ਤਿੰਨੋਂ ਸਿਚੁਏਸ਼ਨ ਦੇ ਵਿੱਚ ਇੱਕ ਪ੍ਰਿੰਸੀਪਲ ਬਣਾਈਏ, ਨਹੀਂ ਬੋਲਣਾ, ਨਹੀਂ ਬੋਲਣਾ। ਠੀਕ, ਕਿਉਂਕਿ ਜੇ ਬੋਲਾਂਗੇ ਰੁੱਖਾ ਖੋੜਾ ਬੋਲ ਬੋਲਿਆ ਜਾਏ, ਪਹਿਲਾ ਪ੍ਰਿੰਸੀਪਲ। ਦੂਸਰਾ ਪ੍ਰਿੰਸੀਪਲ, ਕਹਿਣਾ ਬੜਾ ਸੌਖਾ ਹੈ, ਜ਼ਿੰਦਗੀ 'ਚ ਲਿਆਉਣਾ ਗੁਰੂ ਬਖਸ਼ਿਸ਼ ਤੋਂ ਬਿਨਾਂ ਔਖਾ ਹੈ। ਰਾਈਟ, ਸਾਰੀ ਜ਼ਿੰਦਗੀ ਸਹਿਜ ਵਿੱਚ ਜਿਉਂਦਿਆਂ ਜਿਉਂਦਿਆਂ ਇੱਕ ਦਿਨ ਪਤਾ ਨਹੀਂ ਕਿਵੇਂ ਗਲਤੀ ਹੋ ਜਾਂਦੀ ਹੈ, ਕੌੜਾ ਬੋਲਿਆ ਗਿਆ। ਅਰਦਾਸਾਂ ਕਰਨੀਆਂ ਨੇ, ਤਰਲੇ ਲੈਣੇ ਨੇ, ਮਹਿਸੂਸ ਕਰਨਾ ਮੇਰਾ ਮਨ ਡੁੱਬ ਗਿਆ, ਮੇਰੀ ਮਤ ਸੁੱਕ ਗਈ। ਜੇ ਅਸੀਂ ਬਚ ਜਾਵਾਂਗੇ, ਨਹੀਂ ਬੋਲਣਾ, ਚੁੱਪ ਰਵਾਂਗੇ, ਅਸੀਂ ਕੁੜੱਤਣ ਦਾ ਕੰਡਾ ਲੱਗਣ ਤੋਂ ਬਚਾ ਗਏ। ਰਾਈਟ, ਅਤੇ ਮਿਠਾਸ ਦਾ ਫੁੱਲ ਲੱਗ ਗਿਆ, ਮਿਠਾਸ ਦਾ ਫਲ ਲੱਗ ਗਿਆ, ਮਿਠਾਸ ਦੀਆਂ ਪੱਤੀਆਂ ਲੱਗ ਗਈਆਂ, ਤਾਂ ਮਤ ਹਰੀ ਭਰੀ ਹੋ ਗਈ। ਬਿਲਕੁਲ, ਇਸੇ ਤਰ੍ਹਾਂ ਆਪਣੀਆਂ ਧੀਆਂ ਨਾਲ ਬੈਠੀਏ ਜੀ, ਉਹਨਾਂ ਨੂੰ ਸੁਣਾਈਏ ਗੁਰੂ ਕੀਆਂ ਗਾਥਾਵਾਂ। ਇੱਕ ਬੜੀ ਸੋਹਣੀ ਮੂਵੀ ਜਿਸ ਵਿੱਚ ਅੰਮ੍ਰਿਤਪਾਲ ਸਿੰਘ ਬਿੱਲਾ ਉਹਨਾਂ ਦਾ ਰੋਲ ਹੈ, ਉਸ ਮੂਵੀ ਦੇ ਅੰਦਰ ਉਹ ਇੱਕ ਨੌਜਵਾਨ ਲੜਕੀ ਉਹਨਾਂ ਦੀ ਬੇਟੀ ਦਿਖਾਈ ਹੈ ਜੀ, ਉਹ ਇੱਕ ਪੇਂਟਿੰਗ ਬਣਾ ਰਹੀ ਹੈ,
ਉਹ ਪੇਂਟਿੰਗ ਨੂੰ ਢੱਕ ਕੇ ਰੱਖਦੀ ਹੈ, ਮੇਰੀ ਪੇਂਟਿੰਗ ਨਾ ਕੋਈ ਦੇਖਿਓ, ਉਹ ਲਿਖਦੀ ਹੈ, ਉਹ ਲਿਖਦੀ ਵਿੱਚ ਉਹਦੇ ਕਮੈਂਟ ਲਿਖੇ ਜਾਂਦੇ ਨੇ ਕਿ ਮੇਰੇ ਲਈ ਤੂੰ ਹੀ ਸਭ ਕੁਛ ਹੈ, ਤੂੰ ਹੀ ਮੇਰਾ ਡ੍ਰੀਮ ਹੈ ਜੀ, ਤੈਨੂੰ ਹੀ ਮੈਂ ਜ਼ਿੰਦਗੀ 'ਚ ਪਾਉਣਾ ਹੈ, ਤੂੰ ਹੀ ਮੇਰਾ ਸੱਚਾ ਸਾਥੀ ਹੈ, ਤੂੰ ਹੀ ਮੇਰੀ ਜ਼ਿੰਦਗੀ ਦਾ ਪਾਰਟਨਰ ਹੈ। ਇੱਕ ਬਾਪ ਡੈਰੀ ਪੜ੍ਹਦਾ ਹੈ, ਉਹਨੂੰ ਲੱਗਦਾ ਇਹ ਕੀ ਲਾਈਫ ਪਾਰਟਨਰ, ਸੱਚਾ ਸਾਥੀ, ਤੂੰ ਹੀ ਸਭ ਕੁਛ ਹੈ, ਤੇਰੀ ਹੀ ਤਸਵੀਰ ਬਣਾ ਰਹੀ ਹੈ। ਜਦੋਂ ਇਹ ਪੜ੍ਹਿਆ, ਅੱਜ ਰਿਹਾ ਨਾ ਗਿਆ, ਬੇਟੀ ਸੁੱਤੀ ਪਈ ਹੈ, ਤਸਵੀਰ ਦਾ ਪਰਦਾ ਚੁੱਕਿਆ, ਤਸਵੀਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਸੀ। ਉਹ ਬੱਚੀ ਦੇ ਅੰਦਰ ਇਹ ਚਾਹੋ, ਸਾਹਿਬਜ਼ਾਦਾ ਅਜੀਤ ਸਿੰਘ ਤੂੰ ਮੇਰਾ ਪਾਰਟਨਰ ਹੈ, ਤੂੰ ਮੇਰਾ ਸਾਥੀ ਹੈ। ਰਾਈਟ, ਤਾਂ ਹੋਏਗਾ ਜੇ ਇੰਸਟਾਲ ਕਰੀਏ ਬੱਚਿਆਂ ਦੇ ਕੋਲ ਸਾਹਿਬਜ਼ਾਦਿਆਂ ਦੀਆਂ ਸਾਖੀਆਂ, ਰਾਈਟ, ਗੁਰੂ ਕੇ ਸ਼ਹੀਦਾਂ ਦੀਆਂ ਸਾਖੀਆਂ ਜੀ, ਗੁਰੂ ਕੇ ਪਿਆਰੇ ਸਚਿਆਰਿਆਂ ਦੀਆਂ ਸਾਖੀਆਂ, ਗੁਰੂ ਕੀਆਂ ਸਾਖੀਆਂ, ਟਾਈਮ 'ਤੇ ਕੱਢਣਾ ਹੀ ਪਵੇਗਾ। ਬਿਲਕੁਲ, ਮਨ ਜਦੋਂ ਉਹ ਸੁਣੇਗਾ ਤਾਂ ਕੀ ਹੋਏਗਾ, ਉਕਰਿਆ ਜਾਏਗਾ। ਰਾਈਟ, ਮਨ ਉਹਨਾਂ ਵਿਕਾਰਾਂ 'ਚੋਂ ਇੱਕੋ ਹੀ ਹੱਲ ਹੈ ਵੀਰ ਜੀ, ਜੇ ਅਸੀਂ ਚਾਹੁੰਦੇ ਹਾਂ ਬੱਚੀਆਂ ਸਾਬਤ ਸੂਰਤ ਗੁਰਸਿੱਖਾਂ ਨਾਲ ਪਿਆਰ ਕਰਨ, ਪਹਿਲਾਂ ਗੁਰੂ ਕੇ ਸਿੱਖਾਂ ਦੀਆਂ ਸਾਖੀਆਂ ਸੁਣਾਈਏ, ਰਾਈਟ, ਸਾਖੀਆਂ ਪੜ੍ਹਾਈਏ ਤਾਂ ਕਿ ਉਹਨਾਂ ਦੇ ਅੰਦਰ ਸਿੱਖੀ ਸਰੂਪ ਚੰਗਾ ਲੱਗੇ। ਵੀਰ ਜੀ, ਰਜੈਨਾ ਵਰਗੇ ਸ਼ਹਿਰ ਵਿੱਚ ਅੱਜ ਜਾ ਕੇ ਦੇਖਣਾ ਗੱਤਕੀ ਦੀ ਟੀਮ, ਗੁਰੂ ਗਿਆਨ ਪ੍ਰਚਾਰ ਲਹਿਰ ਦੇ ਵਲੰਟੀਅਰਾਂ ਦੀ ਟੀਮ ਜਦੋਂ ਗੁਰੂ ਕੇ ਬਾਣੇ 'ਚ ਸਜੀ ਹੁੰਦੀ ਹੈ, ਜਿੱਥੇ ਲੋਕ ਕਹਿੰਦੇ ਸੀ 7 ਦਿਨ ਗੁਰਦੁਆਰਾ, 5-6 ਦਿਨ ਬੰਦ ਹੁੰਦਾ, ਇੱਕੋ ਦਿਨ ਖੁੱਲ੍ਹਦਾ ਹੈ, ਜਿੱਥੇ ਕਹਿੰਦੇ ਸੀ ਕਦੀ ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਕਥਾ ਹੋਈ ਹੋਈ ਨਹੀਂ ਜੀ, ਜਿੱਥੇ ਕਦੀ ਅੰਮ੍ਰਿਤ ਸੰਚਾਰ ਹੋਇਆ ਹੀ ਨਹੀਂ, ਆ ਇੱਕ ਸਾਲ ਦੇ ਅੰਦਰ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਕਥਾ ਵੀ ਚੱਲ ਰਹੀ ਹੈ, ਉੱਥੇ ਅੰਮ੍ਰਿਤ ਸੰਚਾਰ ਵੀ ਹੋ ਚੁੱਕਿਆ, ਉੱਥੇ ਗੱਤਕੇ ਦੀ ਟੀਮ ਬਣ ਗਈ ਹੈ, ਉਹ ਬੱਚੀਆਂ ਸਾਬਤ ਸੂਰਤ ਦੁਮਾਲੇ ਸਜਾ ਕੇ ਗੱਤਕਾ ਖੇਡ ਰਹੀਆਂ ਨੇ। ਬਹੁਤ ਖੂਬ, ਇਹਦਾ ਮਤਲਬ ਸਿੱਖੀ ਸਰੂਪ ਨਾਲ ਪਿਆਰ ਹੈ। ਬਿਲਕੁਲ, ਇਹਨੂੰ ਦੇ ਵਾਸਤੇ ਉਹੀ ਹੈ ਕਿ ਮਨ ਨੂੰ ਡੋਬਣ ਲਈ ਸਾਨੂੰ ਕੋਈ ਨਾ ਕੋਈ ਆਲਟਰਨੇਟ ਜਿਹੜਾ ਉਹ ਲੱਭਣਾ ਪਏਗਾ, ਅਤੇ ਉਹ ਹੈ ਗੁਰੂ ਦੀ ਮੱਤ। ਉਸ ਨਾਲ ਜਦੋਂ ਜੁੜਾਂਗੇ, ਅਸੀਂ ਸਾਖੀਆਂ ਦੇ ਰਾਹੀਂ ਆਪਣੇ ਐਗਜ਼ਾਮਪਲਸ ਰਾਹੀਂ ਬੱਚਿਆਂ ਦੇ ਸਾਹਮਣੇ ਆਵਾਂਗੇ, ਤਾਂ ਕਿਉਂ ਨਹੀਂ ਬੱਚੇ ਸਹੀ ਰਸਤੇ 'ਤੇ ਤੁਰਨ। ਤੁਹਾਡਾ ਬਹੁਤ ਧੰਨਵਾਦ, ਇਸ ਨੂੰ ਅਗਲੇ ਹਫ਼ਤੇ ਕੰਟੀਨਿਊ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਦੇ ਸਕਦੇ ਹੋ 604-603-7755 ਜਾਂ ਫਿਰ ਈਮੇਲ ਜ਼ਰੀਏ harpreetsingshow@gmail.com। ਉਸ ਦੇ ਨਾਲ ਹੀ ਸਾਰੇ ਐਪੀਸੋਡਸ ਦੁਬਾਰਾ ਦੇਖਣਾ ਚਾਹੋ ਤਾਂ youtube.com/harpreetsingshow 'ਤੇ ਜਾ ਕੇ ਦੇਖ ਸਕਦੇ ਹੋ। ਭਾਈ ਸਾਹਿਬ ਵੱਲੋਂ ਚਲਾਈ ਜਾ ਰਹੀ ਵੈਬਸਾਈਟ sikhcommunity.net 'ਤੇ ਵੀ ਇਹ ਸਾਰੇ ਐਪੀਸੋਡਸ ਦੁਬਾਰਾ ਦੇਖ ਸਕਦੇ ਹੋ, ਅਤੇ ਉਸ ਦੇ ਨਾਲ ਨਾਲ ਗੁਰਗਿਆਨ ਰੇਡੀਓ ਜਿਹੜਾ ਕਿ ਉਸੀ ਵੈਬਸਾਈਟ 'ਤੇ ਹੈ, ਉੱਥੇ ਆਡੀਓ ਫਾਈਲਸ ਇਸ ਪ੍ਰੋਗਰਾਮ ਦੀਆਂ ਸੁਣ ਸਕਦੇ ਹੋ। ਧੰਨਵਾਦ ਹਾਂ ਤੁਹਾਡੇ ਕਿ ਸਮਾਂ ਕੱਢ ਕੇ ਤੁਸੀਂ ਪ੍ਰੋਗਰਾਮ ਨੂੰ ਪਸੰਦ ਕਰਦੇ ਹੋ, ਅਤੇ ਉਸ ਦੇ ਨਾਲ ਹੀ ਸਾਡੇ ਐਡਵਰਟਾਈਜ਼ਰਸ ਅਤੇ ਸਪੋਂਸਰਸ ਜਿਹੜੇ ਕਿ ਪ੍ਰੋਗਰਾਮ ਨੂੰ ਸਪੋਂਸਰ ਕਰਦੇ ਨੇ, ਜਿਨ੍ਹਾਂ ਦੀ ਬਦੌਲਤ ਇਹ ਤੁਹਾਡੇ ਤੱਕ ਪਹੁੰਚਦੇ ਨੇ। ਸੋ ਇਸ ਪ੍ਰੋਗਰਾਮ ਨੂੰ ਨਿਰੰਤਰ ਅੱਗੇ ਚਲਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ। ਜ਼ਰੂਰ ਸੰਪਰਕ ਕਰਨਾ, ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।